ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਓਨਟਾਰੀਓ ਸਰਕਾਰ ਵੱਲੋਂ ਹਾਲ ਹੀ ਵਿੱਚ ਐਲਾਨ ਕੀਤਾ ਗਿਆ ਹੈ ਕਿ ਸੂਬੇ ਭਰ ਦੇ ਸਾਰੇ ਸਕੂਲ 17 ਜਨਵਰੀ ਯਾਨੀ ਕਿ ਸੋਮਵਾਰ ਤੋਂ ਖੋਲ੍ਹਣ ਜਾ ਰਹੇ ਹਨ। ਸਰਕਾਰ ਦਾ ਕਹਿਣਾ ਹੈ ਕਿ ਬੱਚਿਆਂ ਅਤੇ ਸਟਾਫ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਸਕੂਲਾਂ ਦੇ ਵਿੱਚ HEPA ਫਿਲਟਰਸ ਇੰਸਟਾਲ ਕੀਤੇ ਗਏ ਨੇ ਤੇ ਨਾਲ ਹੀ ਸਾਰੇ ਸਟਾਫ ਮੈਂਬਰਸ ਨੂੰ N95 ਮਾਸਕ ਵੀ ਦਿੱਤੇ ਜਾਣਗੇ ਤੇ ਬੱਚਿਆਂ ਨੂੰ ਵੀ ਟੈਸਟ ਕਿੱਟਾਂ ਮੁਹੱਈਆ ਕਰਵਾਈਆਂ ਜਾਣਗੀਆਂ। ਓਨਟਾਰੀਓ ਦੇ ਸਕੂਲਾਂ ਦੀ ਰੀਓਪਨਿੰਗ ਸੰਬੰਧੀ ਖਾਸ ਗੱਲਬਾਤ ਲਈ ਸਾਡੇ ਨਾਲ ਲਾਈਨ ਤੇ ਹਾਜ਼ਰ ਹਨ ਓਨਟਾਰੀਓ ਦੇ ਮਿਨਿਸਟਰ ਆਫ ਸਿਟੀਜ਼ਨਸ਼ਿਪ ਐਂਡ ਮਲਟੀਕਲਚਰਲਿਜ਼ਮ ਅਤੇ ਨਾਲ ਹੀ ਕੰਜ਼ਰਵੇਟਿਵ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਪਰਮ ਗਿੱਲ ਜੀ। ਸਤਿ ਸ਼੍ਰੀ ਅਕਾਲ ਪਰਮ ਗਿੱਲ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ PDC ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਤੇ ਪ੍ਰੋਗਰਾਮ ਦੇਖਣ ਵਾਲੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮ ਗਿੱਲ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ 17 ਜਨਵਰੀ ਯਾਨੀ ਕਿ ਸੋਮਵਾਰ ਤੋਂ ਓਨਟਾਰੀਓ ਭਰ ਦੇ ਸਾਰੇ ਸਕੂਲਸ ਖੁੱਲ੍ਹਣ ਜਾ ਰਹੇ ਨੇ ਔਰ ਰੀਸੈਂਟਲੀ ਸਰਕਾਰ ਵੱਲੋਂ ਇਹ ਵੀ ਅਨਾਊਂਸ ਕੀਤਾ ਗਿਆ ਹੈ ਕਿ ਜਦੋਂ ਤੱਕ ਸਕੂਲ ਦੇ ਵਿੱਚ 30% ਐਬਸੈਂਟੀਜ਼ ਰਿਕਾਰਡ ਨਹੀਂ ਹੁੰਦੀਆਂ ਉਦੋਂ ਤੱਕ ਕੋਵਿਡ ਅਪਡੇਟ ਜਿਹੜਾ ਹੈਗਾ ਉਹ ਰਿਲੀਜ਼ ਨਹੀਂ ਕੀਤਾ ਜਾਏਗਾ, ਜਿਸ ਕਰਕੇ ਜਿਹੜੇ ਕੁਝ ਪੇਰੈਂਟਸ ਨੇ, ਸਟਾਫ ਮੈਂਬਰਸ ਜਾਂ ਸਕੂਲ ਬੋਰਡਸ, ਉਹਨਾਂ ਦੇ ਕਈ ਕੰਸਰਨ ਹੈਗੇ ਨੇ ਐਂਡ ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜਣਾ ਸੇਫ ਨਹੀਂ ਮਹਿਸੂਸ ਕਰ ਰਹੇ। ਸੋ ਇਸ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ ਜੀ, ਬਹੁਤ ਵਧੀਆ ਕੁਐਸਚਨ। ਆਬਵੀਅਸਲੀ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਐਜ਼ ਅ ਪੇਰੈਂਟ ਮੇਰੇ ਆਪ ਦੇ 3 ਬੱਚੇ ਆ, ਸੋ ਆਈ ਅੰਡਰਸਟੈਂਡ some of the challenges ਜਿੰਨੇ ਵੀ ਭੈਣ ਭਰਾ ਜਿਹੜੇ parents out there that are going through, especially when it comes to protecting their children, protecting their families. ਇਸ ਦੇ ਨਾਲ ਮੈਂ ਵੀ ਕਹਾਂਗਾ ਕਿ ਆਪਾਂ ਸਾਰੇ ਸਮਝਦੇ ਹਾਂ ਕਿ ਜਿਹੜੀ ਓਮਿਕਰੋਨ ਦਾ ਜਿਹੜਾ ਪੋਜ਼ਿਟਿਵਿਟੀ ਰੇਟ ਹੈ ਇਸ ਵੇਲੇ ਤਕਰੀਬਨ ਜਿਹੜੀ 40% ਜਿਹੜਾ ਓਨਟਾਰੀਓ ਦਾ ਜਾਂ ਤੁਸੀਂ ਕਹ ਲਓ ਵੀ ਦੁਨੀਆ ਦੇ ਵਿੱਚ ਹਰ ਹਿੱਸੇ ਦੇ ਵਿੱਚ ਪਾਪੂਲੇਸ਼ਨ ਜਿਹੜਾ ਟੈਸਟ ਹੋ ਰਿਹਾ ਪੋਜ਼ਿਟਿਵ related to Omicron is about 40%. So ਤੁਸੀਂ imagine ਕਰੋ every day ਜਿਹੜੇ 40% ਜਿਹੜੇ ਲੋਕ ਜਿਹੜੇ ਟੈਸਟ ਹੋ ਰਹੇ ਆ positive, it is impossible for the healthcare system to keep up with the testing and provide the results in a timely manner. ਆਪਾਂ ਇਸ ਵੇਲੇ ਦੇਖ ਰਹੇ ਹਾਂ ਕਿ ਇੰਨੀ ਉਹਦੇ ਉੱਤੇ ਜਿਹੜਾ burden ਹੈਗਾ testing system ਤੇ ਕਿ it's taking in some cases about a week to get the results back. So we want to make sure ਕਿ especially ਜਿਹੜੇ ਲੋਕ ਜਿਹੜੇ frontline healthcare workers ਆ, ਜਿਹੜੇ ਲੋਕਾਂ ਨਾਲ daily deal ਕਰਦੇ ਆ, that they have access to PCR testing and then they are able to keep our hospital and the healthcare system going. At the same time, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ especially ਜਿਹੜਾ young generation ਹੈ, especially ਬੱਚੇ, even if they do get Omicron, it is not as severe, it's not as deadly as some of the previous variants. It is safe. ਉਸ ਦੇ ਨਾਲ ਨਾਲ ਸਾਡੀ ਜਿਹੜੀ ਸਰਕਾਰ ਹੈ, ਆਫਕੋਰਸ ਸਕੂਲਾਂ ਦੇ ਵਿੱਚ ਜਿਹੜੇ N95 ਮਾਸਕ ਹੈ, HEPA ਫਿਲਟਰਸ ਹੈ, ਉਸ ਦੇ ਨਾਲ ਨਾਲ ਜਿਹੜੇ ਰੈਪਿਡ ਟੈਸਟ ਹੈ ਉਹ ਕ੍ਰਿਸਮਸ ਤੋਂ ਪਹਿਲਾਂ ਵੀ ਬੱਚਿਆਂ ਨੂੰ ਦੇ ਕੇ 5 ਦੀ ਕਿੱਟ ਘਰੇ ਭੇਜਿਆ ਸੀਗਾ। they would still be available in school, so all of those will be utilized. This has all been signed off by the Chief Medical Officer of Health and other healthcare professionals. So the government alone or the Minister of Education alone doesn't make that decision. These decisions are made in consultation with healthcare experts to make sure ਕਿ ਜਿਹੜੇ ਆਪਣੇ ਬੱਚੇ ਆ ਜਿਹੜੇ ਸਕੂਲਾਂ ਦੇ ਵਿੱਚ ਜਾਂਦੇ ਆ ਜਾਂ ਟੀਚਰਸ ਆ ਜਾਂ ਹੋਰ ਸਟਾਫ ਹੈ, everyone is protected and everyone is safe. ਜੀ ਡੈਫੀਨੇਟਲੀ ਮੈਡੀਕਲ ਐਕਸਪਰਟਸ ਦਾ ਇਹ ਕਹਿਣਾ ਹੈ ਕਿ ਓਮਿਕਰੋਨ ਜਿਹੜਾ ਹੈਗਾ ਈਜ਼ੀਲੀ ਟਰਾਂਸਮਿਸਿਬਲ ਹੈਗਾ ਬਟ ਸਿਵਿਰਿਟੀ ਜਿਹੜੀ ਹੈਗੀ ਉਹ ਇੰਨੀ ਜ਼ਿਆਦਾ ਨਹੀਂ ਹੈ। ਸੋ ਦੇ ਗੋਣਾ ਕੀਪ ਮੋਨੀਟਰ ਦ ਕੇਸਿਸ। ਲੇਕਿਨ ਜਿਸ ਤਰ੍ਹਾਂ ਅਸੀਂ ਸਕੂਲਸ ਦੀ ਗੱਲ ਕਰ ਰਹੇ ਹਾਂ, ਜੇਕਰ ਕਿਸੇ ਸਕੂਲ ਦੇ ਵਿੱਚ 30% ਐਬਸੈਂਟੀਜ਼ ਰਿਕਾਰਡ ਹੁੰਦੀਆਂ ਨੇ, ਸੋ ਕੀ ਉਸ ਸਕੂਲ ਨੂੰ ਬੰਦ ਕੀਤਾ ਜਾਏਗਾ ਜਾਂ ਓਨਟਾਰੀਓ ਦੇ ਸਾਰੇ ਸਕੂਲਸ ਨੂੰ ਬੰਦ ਕੀਤਾ ਜਾਏਗਾ ਤੇ ਰਿਮੋਟ ਲਰਨਿੰਗ ਵਿੱਚ ਸ਼ਿਫਟ ਕੀਤਾ ਜਾਏਗਾ? ਬਿਲਕੁਲ। ਸੋ only time will tell. I mean, ਇਹ ਜਿੰਨੀਆਂ ਵੀ ਸਾਰੀਆਂ ਡਿਸੀਜਨਸ ਆ ਜਾਂ ਜਿਹੜੇ ਹਾਈਪੋਥੈਟੀਕਲ ਤੁਸੀਂ ਜਿਹੜੇ ਕੁਐਸਚਨ ਕੀਤੇ ਆ, these decisions will be made of course in consultation with the Board of Education. ਜਿਹੜੇ ਵੀ ਬੋਰਡ ਦੇ ਵਿੱਚ ਤੁਸੀਂ ਕਹ ਲਓ ਵੀ ਜੇ ਫਰਜ਼ ਕਰ ਲਓ 30% ਪੋਜ਼ਿਟਿਵਿਟੀ ਜਿਹੜੀ ਰੇਟ ਹੈ ਜਾਂ ਜਿਹੜਾ ਇਨਫੈਕਸ਼ਨ ਰੇਟ ਹੈ ਉਹ ਹੋ ਜਾਂਦਾ ਕਿਸੇ ਸਕੂਲ ਦੇ ਵਿੱਚ, ਉਹ ਜਿਹੜਾ ਸਕੂਲ ਬੋਰਡ ਹੈ ਉਹ ਆਪਣੇ ਜਿਹੜੇ ਲੋਕਲ ਪਬਲਿਕ ਹੈਲਥ ਯੂਨਿਟ ਹੈ, ਜਿਹੜਾ ਮੈਡੀਕਲ ਆਫਿਸਰ ਆਫ ਹੈਲਥ ਆ, ਉਹਨਾਂ ਦੇ ਨਾਲ ਕੰਸਲਟ ਕਰਨਗੇ। ਰੈਗੂਲਰਲੀ ਗੱਲਬਾਤ ਹੋਊਗੀ ਵੀ ਕਿੰਨੇ ਜਿਹੜੇ ਬੱਚੇ ਹੈਗੇ ਆ ਇਨਫੈਕਟਡ ਹੈ, ਕੀ ਜਿਹੜਾ ਰੇਟ ਚੱਲ ਰਿਹਾ। ਉਸ ਦੇ ਨਾਲ ਨਾਲ ਆਫ ਕੋਰਸ ਮਿਨਿਸਟਰੀ ਆਫ ਐਜੂਕੇਸ਼ਨ, ਦ ਚੀਫ ਮੈਡੀਕਲ ਆਫਿਸਰ ਆਫ ਹੈਲਥ ਫॉर ਦ ਪ੍ਰੋਵਿੰਸ ਆਫ ਓਨਟਾਰੀਓ, ਇਹ ਸਾਰੇ ਤੁਸੀਂ ਕਹ ਲਓ ਡੇਲੀ there will be discussions going on and the situation will be evaluated on daily basis. So if the government needs to take steps to whether, ultimately if we do have to close a school down or send students home and switch to online learning, those are all possibilities that we have to keep in mind. Just like we've done in the past, if we have to take measures in the future, our government is prepared to take those measures to keep everyone safe.
ਜੀ ਜੀ ਜਿਹੜੇ ਸਾਡੇ ਸਿੱਖਿਆ ਮੰਤਰੀ ਹੈਗੇ ਨੇ ਓਨਟਾਰੀਓ ਦੇ ਸਟੀਫਨ ਲੈਚੇ ਉਹਨਾਂ ਨੇ ਅਨਾਉਂਸ ਕੀਤਾ ਸੀਗਾ ਬੀਤੇ ਦਿਨੀ ਕਿ ਸਰਕਾਰ ਵੱਲੋਂ ਸਾਰੇ ਸਕੂਲਾਂ ਦੇ ਵਿੱਚ ਹੈਪਾ ਫਿਲਟਰਸ ਇੰਸਟਾਲ ਕੀਤੇ ਗਏ ਨੇ। ਨਾਲ ਹੀ ਮੇਕ ਸ਼ੋਰ ਕੀਤਾ ਜਾਏਗਾ ਕਿ ਜਿਹੜੇ ਸਟਾਫ ਮੈਂਬਰਸ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ N95 ਮਾਸਕ ਡਿਲੀਵਰ ਕੀਤੇ ਜਾਣ। ਸੋ ਜਿਹੜੀ N95 ਮਾਸਕ ਹੈਗੇ ਨੇ ਉਹ ਕਦੋਂ ਤੱਕ ਡਿਲੀਵਰ ਕੀਤੇ ਜਾਣਗੇ, ਟੈਸਟ ਕਿੱਟਾਂ ਜਿਹੜੀਆਂ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ ਉਹ ਕਦੋਂ ਤੱਕ ਦਿੱਤੀਆਂ ਜਾਣਗੀਆਂ, ਤੇ ਗਵਰਨਮੈਂਟ ਕਿਸ ਤਰ੍ਹਾਂ ਮੇਕ ਸ਼ੋਰ ਕਰੇਗੀ ਕਿ ਜਦੋਂ ਸਕੂਲ ਖੁੱਲ ਰਹੇ ਨੇ ਸੋਮਵਾਰ ਤੋਂ ਉਦੋਂ ਤੋਂ ਹੀ ਸਟਾਫ ਮੈਂਬਰਸ ਦੇ ਕੋਲ ਮਾਸਕ ਹੋਣ। ਇਹ ਸਾਰੀ ਜਿਹੜੀ ਇਨੀਸ਼ੀਅਲੀ ਵੀ ਤੁਹਾਨੂੰ ਪਤਾ ਜੀ ਜਦੋਂ ਆਪਾਂ ਇਨੀਸ਼ੀਅਲੀ 2 ਦਿਨਾਂ ਵਾਸਤੇ ਜਿਹੜਾ ਸਕੂਲ ਅਡਜਰਨ ਕੀਤਾ ਸੀ ਵੀ 5 ਤਰੀਕ ਨੂੰ ਸਕੂਲ ਖੁੱਲ੍ਹਣੇ ਸੀਗੇ, ਆਰ ਆਬਜੈਕਟਿਵ ਇਜ਼ ਟੂ ਮੇਕ ਸ਼ੋਰ ਕਿ 5 ਤਰੀਕ ਤੱਕ ਸਾਰੇ ਸਕੂਲਾਂ ਦੇ ਵਿੱਚ ਜਿਹੜੇ N95 ਮਾਸਕ ਜਿਹੜੇ 3 ਪਲਾਈ ਮਾਸਕ ਸਟੂਡੈਂਟਸ ਵਾਸਤੇ ਆ ਉਹ ਪਹੁੰਚ ਜਾਣ। ਉਹ ਸਾਰੇ ਪਹੁੰਚ ਚੁੱਕੇ ਆ। ਸੋ ਜਦੋਂ ਸੋਮਵਾਰ ਨੂੰ ਬੱਚਿਆਂ ਨੇ ਸਕੂਲਾਂ ਦੇ ਵਿੱਚ ਜਾਣਾ, ਜਿਹੜੇ ਜਿੰਨੇ ਵੀ ਟੀਚਰਸ ਆ, ਸਕੂਲ ਸਟਾਫ ਆ ਤੇ ਬੱਚਿਆਂ ਵਾਸਤੇ ਜਿਹੜੇ ਮਾਸਕਸ ਆ, ਦੇ ਆਰ ਆਲ ਦੇਅਰ। ਜਿਸ ਤਰ੍ਹਾਂ ਤੁਸੀਂ HEPA filter ਦੀ ਮੈਂਸ਼ਨ ਕੀਤਾ, HEPA filter, we've invested billions of dollars in keeping students and staff safe. So they are already in place. We have actually purchased additional HEPA filters for schools. They've all been deployed. At the end of the day, the government of Ontario, Premier Ford, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪਹਿਲੇ ਦਿਨ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵੀ ਜਿਹੜਾ ਪੈਨੀ ਦਾ ਜਿਹੜਾ ਐਕਸਪੈਂਸ ਸਪੇਅਰ ਨਹੀਂ ਕਰਾਂਗੇ when it comes to protecting Ontarians, when it comes to protecting students, teachers, staff, frontline healthcare workers. And we've been doing exactly that. So far, just during COVID-19, ਜਿਹੜੀ ਸਾਡੀ ਸਰਕਾਰ ਹੈ ਤਕਰੀਬਨ $5 billion ਤੋਂ ਉੱਤੇ ਸਕੂਲਾਂ ਦੇ ਵਿੱਚ ਲੋਨ ਸਪੈਂਡ ਕੀਤਾ ਜਾ ਰਿਹਾ on things like HEPA filter and things like keeping schools safe, or providing them with the proper PPE, just as you mentioned, chahe wo N95 hai, chahe ho sanitizers hai, chahe ho 3-ply masks hai. So all of these measures are taken to make sure ਕਿ ਆਪਣੇ ਜਿਹੜੇ ਬੱਚੇ ਆ ਆਪਣੇ ਸਕੂਲਾਂ ਦੇ ਵਿੱਚ ਉਹ ਸੇਫ ਹੈ। ਜੀ ਜੀ ਕੀ ਸਕੂਲਾਂ ਦੇ ਵਿੱਚ ਵੈਕਸੀਨ ਜਿਹੜੀ ਹੈ ਉਹ ਮੈਂਡੇਟ ਕੀਤੀ ਜਾਏਗੀ just to make sure ਕਿ everyone is safe? ਦੇਖੋ, of course our government has been encouraging every single Ontarian to get vaccine. That's the first and honestly the most important step that anybody can take to protect themselves. So we've been pushing, and ਇਸੇ ਕਰਕੇ ਜਿਹੜੀਆਂ pop-up clinics ਆ ਜਾਂ ਦੂਸਰੀਆਂ ਕਮਿਊਨਿਟੀ ਦੇ ਵਿੱਚ clinics ਜਿਹੜੀਆਂ ਹੈਗੀਆਂ ਥਾਂ ਤੇ ਖੋਲੀਆਂ ਗਈਆਂ ਵੀ ਪਲੀਜ਼ ਜਾ ਕੇ ਤੁਸੀਂ ਆਪਣੀ ਜਿਹੜੀ ਵੈਕਸੀਨ ਲਵਾਓ। ਜੇ ਪਹਿਲੀ ਨਹੀਂ ਲੱਗੀ ਤਾਂ ਪਹਿਲੀ, ਜੇ ਦੂਜੀ ਉਸ ਤੋਂ ਬਾਅਦ third dose। ਉਸ ਦੇ ਨਾਲ ਹੁਣ ਜਿਹੜਾ vulnerable population congregate living health care ਜਿਹੜੇ long term care facility ਦੇ ਵਿੱਚ ਜਿਹੜੀ ਚੌਥੀ ਡੋਜ਼ ਵੀ already launched ਕਰ ਦਿੱਤੀ ਗਈ ਹੈ। So at the end of the day, we are asking everybody to get vaccinated. ਜਿਹੜੀ ਸਰਕਾਰ ਵੱਲੋਂ ਹਰ ਇੱਕ ਫੈਸਿਲਿਟੀ ਦਿੱਤੀ ਜਾਂਦੀ ਹੈ, ਹਰ ਇੱਕ ਜਿਹੜੀ ਇਨਵੈਸਟਮੈਂਟ ਕੀਤੀ ਜਾ ਰਹੀ ਹੈ to make sure the vaccines are available, to make sure that people have the ability to get vaccine. Of course, ਆਪਾਂ ਦੇਖਿਆ ਕਿ especially with Omicron ਜਿਹੜਾ absenteeism ਜਿਹੜਾ ਰੇਟ ਹੈ ਉਹ ਬਹੁਤ ਹੀ ਹਾਈ ਹੈ, ਕਿਉਂਕਿ ਲੋਕ ਬਿਮਾਰ ਆ, ਚਾਹੇ ਉਹਨਾਂ ਨੂੰ ਫਲੂ ਆ, ਚਾਹੇ Omicron ਹੋਇਆ, ਫਿਰ ਉਹਨਾਂ ਨੂੰ ਘਰੇ ਰਹਿਣਾ ਪੈਂਦਾ, ਦੂਜੇ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਵੀ ਘਰੇ ਰਹਿਣਾ ਪੈਂਦਾ। ਸੋ ਉਹਨਾਂ ਨੂੰ ਵੀ ਸਾਰਿਆਂ ਨੂੰ ਪ੍ਰੋਟੈਕਟ ਕਰਨ ਵਾਸਤੇ of course ਆਪਾਂ ਸਮਝਦੇ ਹਾਂ ਕਿ even health care ਦੇ ਉੱਤੇ ਬਹੁਤ ਜ਼ਿਆਦਾ ਸਟ੍ਰੈਸ ਹੈ। ਰੀਸੈਂਟਲੀ ਆਪਾਂ ਦੇਖਿਆ ਕਿ ਜਿਹੜਾ ਬਰੈਂਪਟਨ ਹਸਪੀਟਲ ਹੈ ਉਹਨਾਂ ਨੇ ਵੀ ਕੋਡ ਔਰੇਂਜ ਜਿਹੜਾ ਜਾਰੀ ਕੀਤਾ ਸੀ, ਕਿਉਂਕਿ ਕਾਫੀ ਉਹਨਾਂ ਦਾ ਜਿਹੜਾ ਸਟਾਫ ਹੈ ਉਹ ਐਬਸੈਂਟ ਸੀਗਾ, they were not able to go to work. So we want to make sure ਕਿ ਜੇ ਆਪਾਂ ਆਪਣਾ ਹੈਲਥ ਕੇਅਰ ਸਿਸਟਮ ਨੂੰ ਚੱਲਦਾ ਰੱਖਣਾ ਜਾਂ ਸਕੂਲਾਂ ਨੂੰ ਚੱਲਦੇ ਰੱਖਣਾ ਜਾਂ ਹੋਰ ਜਿੰਨੇ ਵੀ ਹਰ ਇੱਕ ਜਿਹੜਾ ਇਕਨੋਮਿਕ ਸੈਕਟਰ ਆ ਉਹਨੂੰ ਚੱਲਦੇ ਰੱਖਣਾ, ਇਟਸ ਇੰਪੋਰਟੈਂਟ ਫॉर ਐਵਰੀਬਾਡੀ ਟੂ ਗੈਟ ਵੈਕਸੀਨੇਟਡ ਤਾਂ ਕਿ ਆਪਾਂ ਜਿਹੜੀ ਇਕਨੋਮੀ ਹੈ ਤੇ ਜਿਹੜੀ ਆਪਣੀ ਜਿਹੜੀ ਜ਼ਿੰਦਗੀ ਹੈ ਇਹਨੂੰ ਅੱਗੇ ਤੋਰ ਸਕੀਏ। ਜੀ ਜੀ ਸਟਾਫ ਸ਼ਾਰਟੇਜ ਦੀ ਗੱਲ ਅਸੀਂ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਸਵਾਲ ਮੇਰਾ ਹੋਰ ਹੈਗਾ ਕਿ ਜਿਸ ਤਰ੍ਹਾਂ ਅਸੀਂ ਸਕੂਲਸ ਦੀ ਗੱਲ ਕਰ ਰਹੇ ਹਾਂ, ਵੈਕਸੀਨੇਸ਼ਨ ਦੀ ਗੱਲ ਕਰ ਰਹੇ ਹਾਂ, ਰੀਸੈਂਟਲੀ ਜਿਹੜੇ ਓਨਟਾਰੀਓ ਪ੍ਰੀਮੀਅਰ ਨੇ ਡਗ ਫੋਰਡ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਰੇ ਸਕੂਲਸ ਨੂੰ ਓਪਨ ਰੱਖਣਾ, ਫੁੱਲੀ ਸਟਾਫਡ ਰੱਖਣਾ, ਓਪਨ ਰੱਖਣਾ ਇੱਕ ਬਹੁਤ ਵੱਡਾ ਚੈਲੰਜ ਹੈਗਾ ਸਰਕਾਰ ਲਈ, ਕਿਉਂਕਿ ਇਸ ਵੇਲੇ ਓਮਿਕਰੋਨ ਦੇ ਕੇਸਿਸ ਜਿਹੜੇ ਨੇ ਉਹ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਨੇ। ਸੋ ਜੇਕਰ ਕੇਸਿਸ ਇਸੇ ਤਰ੍ਹਾਂ ਵੱਧਦੇ ਰਹੇ, ਕਹਿ ਸਕਦੇ ਹਾਂ ਕਿ ਸਕੂਲ ਕਲੋਜ਼ਰ ਇਜ਼ ਸਟਿਲ on the table? ਦੇਖੋ, let's hope not. ਜਿਸ ਤਰ੍ਹਾਂ ਮੈਂ ਪਹਿਲਾਂ ਮੈਂਸ਼ਨ ਕੀਤਾ ਕਿ as a parent ਜਿਹਦੇ obviously ਦੋ ਬੱਚੇ ਸਕੂਲ ਸਿਸਟਮ ਦੇ ਵਿੱਚ still ਹੈਗੇ ਆ, it is deeply concerning and our government, so ਜਿਸ ਤਰ੍ਹਾਂ ਮੈਂ ਪਹਿਲਾਂ ਮੈਂਸ਼ਨ ਕੀਤਾ ਕਿ ਸਾਡੀ ਜਿਹੜੀ top priority ਹੋਇਆ to keep everybody safe, that includes children. So if ever this government feels, of course,
in consultation with the chief medical officer of health and other local public health units, that's the step we need to take. We will never hesitate to take those steps to keep everybody safe. But at the same time, we are very confident as ਵੇਲੇ ਜਿੰਨੇ ਵੀ measures ਜਿਹੜੇ ਇਨਫੈਕਟ ਕੀਤੇ ਗਏ ਆ ਸਕੂਲਾਂ ਦੇ ਵਿੱਚ, they are sufficient to keep the staff and the students safe. But if obviously the positivity rate gets even higher, hypothetically, ਜੇ ਫਰਜ਼ ਕਰ ਲਓ ਆਪਣੇ ਜਿਹੜੇ hospital ICU capacity is getting overwhelmed, we have to take additional steps. We have never hesitated to do that. जी परमगिल जी, ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਾਂਗੇ, ਪਰ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜਦ ਹਾਜ਼ਰ ਹੁੰਦੇ ਹਾਂ। Thank you. ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਸਾਡੀ ਗੱਲਬਾਤ ਚੱਲ ਰਹੀ ਹੈ ਮਿਲਟਨ ਤੋਂ ਕੰਜ਼ਰਵੇਟਿਵ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਪਰਮਗਿਲ ਜੀ ਦੇ ਨਾਲ। ਪਰਮਗਿਲ ਜੀ, ਜਿਸ ਤਰ੍ਹਾਂ ਅਸੀਂ ਓਨਟਾਰੀਓ ਦੇ ਕੋਵਿਡ ਅਪਡੇਟ ਦੀ ਗੱਲ ਕਰ ਰਹੇ ਹੈਗੇ ਹਾਂ, ਰੀਸੈਂਟਲੀ ਵੀ ਨੋ ਕਿ ਕਿਊਬੈਕ ਵੱਲੋਂ ਅਨਾਊਂਸ ਕੀਤਾ ਗਿਆ ਹੈ ਕਿ ਜਿਹੜੇ ਅਨਵੈਕਸੀਨੇਟਿਡ ਲੋਕੀ ਨੇ ਉਹ ਹੈਲਥ ਕੇਅਰ ਸਿਸਟਮ ਦੇ ਉੱਤੇ ਬਹੁਤ ਵੱਡਾ ਬੋਝ ਪਾ ਰਹੇ ਨੇ। ਇਸ ਕਰਕੇ ਉਹਨਾਂ ਨੂੰ ਹੈਲਥ ਕੇਅਰ ਦੇ ਵਿੱਚ ਕੰਟਰੀਬਿਊਸ਼ਨ ਕਰਨੀ ਪਏਗੀ ਅਤੇ ਲੈਵੀ ਉਹਨਾਂ ਉੱਤੇ ਸਰਕਾਰ ਵੱਲੋਂ ਲਗਾਈ ਜਾ ਰਹੀ ਹੈ, ਜੋ ਕਿ ਹਾਲੇ ਉਹਦੀ ਅਮਾਊਂਟ ਜਿਹੜਾ ਟੈਕਸ ਲਗਾਇਆ ਜਾਏਗਾ ਉਹਦੀ ਅਮਾਊਂਟ ਹਾਲੇ ਡਿਕਲੇਅਰ ਨਹੀਂ ਕੀਤੀ ਗਈ ਹੈ। ਪਰ ਕਿਊਬੈਕ ਦੇ ਪ੍ਰੀਮੀਅਰ ਨੇ ਇਹ ਜ਼ਰੂਰ ਕਿਹਾ ਸੀ ਕਿ ਬਹੁਤ ਹੀ ਸਿਗਨੀਫੀਕੈਂਟ ਅਮਾਊਂਟ ਹੋਏਗੀ। ਸੋ ਕੀ ਓਨਟਾਰੀਓ ਕੁਝ ਇਸ ਤਰ੍ਹਾਂ ਦਾ ਸਿਮਿਲਰ ਕੰਸੀਡਰ ਕਰੇਗਾ ਜੇਕਰ ਲੋਕੀ ਜਿਹੜੇ ਨੇ ਉਹ ਵੈਕਸੀਨੇਸ਼ਨ ਨਹੀਂ ਲਵਾਉਂਦੇ ਨੇ ਤੇ? ਬਹੁਤ ਵਧੀਆ question ਪੁੱਛਿਆ ਜੀ ਤੁਸੀਂ। Actually, as a matter of fact, the Premier was asked the same question, Premier Ford, and Premier Ford has been absolutely clear ਕਿ ਸਾਡੀ ਇਹ ਜੀ ਕੋਈ ਇੰਟੈਂਸ਼ਨ ਨਹੀਂ ਗਈ ਇੱਥੇ ਓਨਟਾਰੀਓ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਟੈਕਸ ਲਗਾਉਣ ਦੀ। We have not talked about it, and it's obviously I don't think it is acceptable for Ontarians. ਜਦੋਂ ਵੀ ਕਿਸੇ ਵੀ ਭੈਣ ਭਰਾ ਨੂੰ ਹੈਲਥ ਕੇਅਰ ਦੀ ਫੈਸਿਲਿਟੀ ਦੀ ਲੋੜ ਹੈ, it's always been there, and as a government we have responsibility to make sure it's there. ਉਸ ਦੇ ਨਾਲ ਮੈਂ ਇਹ ਵੀ ਕਹੂੰਗਾ ਵੀ ਇਸ ਤਰ੍ਹਾਂ ਮੈਂ ਪਹਿਲਾਂ ਵੀ ਸਾਰੇ ਆਪਾਂ ਬੇਨਤੀ ਕਰਦੇ ਹਾਂ ਜਿੰਨੇ ਵੀ ਲੋਕ ਟੀਵੀ ਦੇਖ ਰਹੇ ਆ ਜਾਂ ਸੁਣ ਰਹੇ ਆ, ਵੀ ਪਲੀਜ਼ ਵੈਕਸੀਨ ਲਵਾਓ, ਕਿਉਂਕਿ ਇਹਦਾ ਜਿਹੜਾ ਬੈਸਟ ਡਿਫੈਂਸ ਅਗੇਂਸਟ ਐਨੀ ਵੇਰੀਐਂਟ ਇਨਕਲੂਡਿੰਗ ਓਮਿਕਰੋਨ is to make sure that you are fully vaccinated. You have to receive the third dose as well as a booster. That's the best way to protect yourself and protect your family and people around you. ਜੀ ਪਰਮਗਿਲ ਜੀ, ਜਿਸ ਤਰ੍ਹਾਂ ਅਸੀਂ ਪਹਿਲੇ ਸੈਗਮੈਂਟ ਵਿੱਚ ਤੁਸੀਂ ਸਟਾਫਿੰਗ ਸ਼ਾਰਟੇਜ ਦੀ ਗੱਲ ਕਹੀ ਸੀਗੀ, ਆਈ ਕੰਟੀਨਿਊ ਔਨ ਦੈਟ। ਸਟਾਫਿੰਗ ਸ਼ਾਰਟੇਜ ਇੱਕ ਮੇਜਰ ਇਸ਼ੂ ਹੈਗਾ ਪਿਛਲੇ ਕਈ ਮਹੀਨਿਆਂ ਤੋਂ ਓਨਟਾਰੀਓ ਦੇ ਵਿੱਚ। ਰੀਸੈਂਟਲੀ ਜਿਸ ਤਰ੍ਹਾਂ ਤੁਸੀਂ ਵੀ ਮੈਂਸ਼ਨ ਕੀਤਾ ਕਿ ਵਿਲੀਅਮ ਔਸਲਰ ਵੱਲੋਂ ਔਰੇਂਜ ਕੋਡ ਡਿਕਲੇਅਰ ਕੀਤਾ ਔਰ ਡਿਕਲੇਅਰ ਕੀਤਾ ਗਿਆ ਸੀ, ਨਾਲ ਹੀ ਬੀਤੇ ਹਫ਼ਤੇ ਜਿਹੜੇ ਪੀਲ ਪੈਰਾਮੈਡਿਕ ਸਰਵਿਸਿਜ਼ ਨੇ ਉਹਨਾਂ ਨੇ ਬਲੈਕ ਕੋਡ ਡਿਕਲੇਅਰ ਕੀਤਾ ਸੀ, ਜਿਹਦਾ ਮਤਲਬ ਹੈ ਕਿ ਇਸ ਵੇਲੇ ਰੀਜਨ ਦੇ ਵਿੱਚ ਇੱਕ ਜਾਂ ਫਿਰ ਉਸ ਮਤਲਬ ਬਹੁਤ ਥੋੜੀਆਂ ਐਂਬੂਲੈਂਸਿਸ ਜਿਹੜੀਆਂ ਨੇ ਉਹ ਅਵੇਲੇਬਲ ਨੇ, ਵਿਚ ਇਜ਼ ਅ ਮੈਟਰ ਆਫ ਕੰਸਰਨ। ਤੇ ਸਟਾਫਿੰਗ ਸ਼ਾਰਟੇਜ ਨੂੰ ਕਿਸ ਤਰ੍ਹਾਂ ਐਡਰੈਸ ਕਰ ਰਹੀ ਹੈ ਗਵਰਨਮੈਂਟ? ਬਿਲਕੁਲ ਜੀ, ਦੇਖੋ it's a serious concern. So that's part of the reason why our government had to take steps in advance to I know ਕਿ ਹਰ ਇੱਕ ਭੈਣ ਭਰਾ ਇਹਦੇ ਫੇਵਰ ਚ ਨਹੀਂਗਾ, ਐਨੀ ਟਾਈਮ ਵੀ ਹੈਵ ਟੂ ਲੋਕ ਡਾਊਨ ਔਰ ਸਕੂਲਾਂ ਨੂੰ ਬੰਦ ਕਰਨਾ ਪੈਂਦਾ, ਬਟ these are decisions the government have to make in order to keep everybody safe. ਜਦੋਂ ਤੁਸੀਂ ਕੁਐਸਚਨ ਕੀਤਾ ਜਿਹੜਾ ਵੀ ਸਟਾਫ ਸ਼ਾਰਟੇਜ, ਜਦੋਂ ਦਾ COVID-19 ਸਟਾਰਟ ਹੋਇਆ ਅੱਜ ਤੱਕ ਤਕਰੀਬਨ 6700 ਜਿਹੜੇ ਹੈਲਥ ਕੇਅਰ ਪ੍ਰੋਫੈਸ਼ਨਲਸ ਹੈ ਉਹ ਐਡੀਸ਼ਨਲ ਹਾਇਰ ਕੀਤੇ ਗਏ ਟੂ ਸਪੋਰਟ ਆਰ ਹੈਲਥ ਕੇਅਰ ਸਿਸਟਮ। ਉਸ ਦੇ ਨਾਲ ਜਿਹੜੇ ਇੰਟਰਨੈਸ਼ਨਲੀ ਟ੍ਰੇਨਡ ਨਰਸਿਸ ਜਾਂ ਅਦਰ ਹੈਲਥ ਕੇਅਰ ਪ੍ਰੋਫੈਸ਼ਨਲਸ ਹੈ ਉਹਨਾਂ ਦੀ ਟ੍ਰੇਨਿੰਗ ਵੀ ਐਕਸਪਰਟਾਈਟ ਕੀਤੀ ਜਾ ਰਹੀ ਹੈ ਵੀ ਤਾਂ ਕਿ ਉਹਨਾਂ ਨੂੰ ਵੀ ਇੰਟੀਗ੍ਰੇਟ ਕੀਤਾ ਜਾਵੇ। ਤਕਰੀਬਨ 1200 ਜਿਹੜੇ ਇੰਟਰਨੈਸ਼ਨਲੀ ਟ੍ਰੇਨਡ ਜਾਂ ਫੋਰਨ ਟ੍ਰੇਨਡ ਹੈਲਥ ਕੇਅਰ ਵਰਕਰਸ ਹੈ ਉਹਨਾਂ ਨੇ ਆਪਣੀ ਜਿਹੜੀ ਇੰਟਰਸਟ ਸ਼ੋ ਕੀਤਾ, ਸੋ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਸਿਸਟਮ ਦੇ ਵਿੱਚ ਇਨਵੋਲਵ ਕਰਨ। ਉਸ ਦੇ ਨਾਲ ਜਿਹੜੀ ICU ਕਪੈਸਿਟੀ ਹੈ ਉਹ ਵੀ ਇਨਕਰੀਜ਼ ਕੀਤੀ ਗਈ ਹੈ ਹਸਪੀਟਲ ਦੇ ਵਿੱਚ ਜਿਹੜੀ ਰਾਈਟ ਅਕ੍ਰੋਸ ਦ ਬੈਡ। ਉਸ ਦੇ ਨਾਲ ਜਿਹੜੇ ਰੈਗੂਲਰ ਹੈਲਥ ਕੇਅਰ ਬੈਡਸ ਹੈ ਆਊਟਸਾਈਡ ਆਫ ਦੀ ICU capacity ਉਹਨਾਂ ਨੂੰ ਵੀ ਇਨਕਰੀਜ਼ ਕੀਤਾ ਗਿਆ to about 17,000 right across our province. So our government has been making the necessary investment when it comes to healthcare because ਆਪਾਂ ਸਾਰੇ ਸਮਝਦੇ ਹਾਂ ਕਿ there is nothing more important than one's health. So whenever anybody needs a healthcare bed or healthcare service, we have to make sure that it's there, it's available, and it's free of cost to every single person in Ontario.
ਜੀ ਜੀ, ਜਿਸ ਤਰ੍ਹਾਂ ਅਸੀਂ ਤੁਸੀਂ ਇੰਟਰਨੈਸ਼ਨਲੀ ਟ੍ਰੇਨਡ ਨਰਸਿਸ ਦੀ ਗੱਲ ਕੀਤੀ ਹੈ, ਸਟਾਫ ਦੀ ਗੱਲ ਕੀਤੀ ਹੈ, ਪਰਮਗਲ ਜੀ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਪੈਂਡੈਮਿਕ ਤੇ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ ਐਂਡ ਸਟਾਫ ਸ਼ਾਰਟੇਜ ਵੀ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੀ ਹੈ। ਸੋ ਜਿਹੜੀ ਇੰਟਰਨੈਸ਼ਨਲੀ ਟ੍ਰੇਨਡ ਜਿਹੜੇ ਹੈਲਥ ਕੇਅਰ ਵਰਕਰਸ ਨੇ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਡਿਪਲੋਏ ਕੀਤਾ ਗਿਆ, ਔਰ ਹੁਣ ਜਦੋਂ ਇਹਨਾਂ ਦੀ ਅਰਜ਼ੀਆਂ ਅਸੈਪਟ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਹੁਣ ਕਦੋਂ ਡਿਪਲੋਏ ਕੀਤਾ ਜਾਏਗਾ? ਬਿਕੋਜ਼ ਜਿਹੜੀ ਨੀਡ ਹੈ ਉਹ ਇਸ ਵੇਲੇ ਹੈਗੀ ਹੈ, ਰਾਈਟ ਨਾਓ ਇਜ਼ ਦ ਨੀਡ। ਸੋ ਇਹਨਾਂ ਦੀ ਡਿਪਲੋਇਮੈਂਟ ਦੇ ਵਿੱਚ ਦੇਰੀ ਨਾ ਹੋਏ। ਸੋ ਜਿਹੜੀ ਉਹਨਾਂ ਦੀ ਤੁਸੀਂ ਡਿਪਲੋਇਮੈਂਟ ਦਾ ਬਹੁਤ ਵਧੀਆ ਕੁਐਸਚਨ ਕੀਤਾ ਜੀ। ਜਿਹੜੀ ਉਹ ਔਨਬੋਰਡਿੰਗ ਹੈ ਆਫ ਦੈਟ ਨਿਊ ਸਟਾਫ ਜਿਹੜੇ ਇੰਟਰਨੈਸ਼ਨਲੀ ਟ੍ਰੇਨਡ, ਦੈਟਸ ਆਲਰੇਡੀ ਟੇਕਿੰਗ ਪਲੇਸ। ਬਟ ਉਸ ਦੇ ਨਾਲ ਨਾਲ ਆਪਾਂ ਨੂੰ ਹੋਰ ਚੀਜ਼ ਵੀ ਅੰਡਰਸਟੈਂਡ ਕਰਨੀ ਪੈਣੀ ਕਿ ਜਿੰਨੇ ਵੀ ਇਹ ਡਿਫਰੈਂਟ ਹੈਲਥ ਕੇਅਰ ਜਾਂ ਅਦਰ ਪ੍ਰੋਫੈਸ਼ਨਲਸ ਹੈਗੇ ਆ Ontario ਦੇ ਵਿੱਚ, they're all regulated by a regulatory authority. ਸੋ ਸਾਨੂੰ ਉਹਨਾਂ ਦੇ ਨਾਲ ਵੀ ਕੰਮ ਕਰਨਾ ਪੈਂਦਾ। ਸ਼ਾਇਦ ਤੁਹਾਨੂੰ ਜੇ ਭੈਣਾਂ ਭਰਾਵਾਂ ਨੂੰ ਯਾਦ ਹੋਏਗਾ ਕਿ ਪਿਛਲੇ ਸਾਲ ਅਸੀਂ ਇੱਕ ਬਿੱਲ ਵੀ ਇੰਟਰੋਡਿਊਸ ਕੀਤਾ ਸੀ ਹਾਊਸ legislature ਦੇ ਵਿੱਚ at Queen's Park to reduce the red tape when it comes to recognizing foreign credentials, when it comes to making sure that ਜਿਹੜੇ individuals that have received their training in their home country ultimately have immigrated here to Canada or the province of Ontario have the ability to work in their own profession and make a meaningful impact on our economy in the province. And ਉਸ ਦੇ ਨਾਲ ਨਾਲ ਉਹ ਆਪਣੇ ਪਰਿਵਾਰ ਨੂੰ ਵੀ ਜਿਹੜੀ ਹੈਗੀ ਆ ਵੀ ਪ੍ਰੋਪਰ ਤੁਸੀਂ ਕਹ ਲਓ ਵੀ ਜਿਹੜੀ ਪ੍ਰੋਪਰ ਤਰ੍ਹਾਂ ਰੇਜ਼ ਕਰ ਸਕਦੇ ਆ ਤਾਂ ਕਿ ਉਹ ਆਪਣੇ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਕੰਮ ਕਰਦੇ ਆ। So we started taking steps on this shortly after getting elected in 2018. But these things unfortunately do take time. But I think if there's anything ਜਿਹੜਾ COVID-19 ਨੇ ਆਪਾਂ ਨੂੰ ਸਾਰਿਆਂ ਨੂੰ ਸਿਖਾਇਆ ਉਹ ਇਹ ਹੈ ਕਿ we have to be ever ready. Anytime ਕੁਛ ਵੀ ਇਸ ਤਰ੍ਹਾਂ ਦਾ ਜਿਹੜਾ ਪੌਪ ਅਪ ਹੋ ਸਕਦਾ that we need to be prepared. So ਜਿਸ ਤਰ੍ਹਾਂ ਮੈਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਐਡੀਸ਼ਨਲੀ ਰੀਸੈਂਟਲੀ 1200 ਇੰਟਰਨੈਸ਼ਨਲੀ ਜਿਹੜੇ ਐਜੂਕੇਟਡ ਜਿਹੜੇ ਨਰਸਿਸ ਆ ਉਹਨਾਂ ਨੇ ਇੰਟਰਸਟ ਜਿਹੜਾ ਐਕਸਪ੍ਰੈਸ ਕੀਤਾ, ਉਹਦੀ ਔਨਬੋਰਡਿੰਗ ਆਲਰੇਡੀ ਚੱਲ ਰਹੀ ਹੈ। ਜਿਹੜੀ ਉਹਨਾਂ ਦੀ ਟ੍ਰੇਨਿੰਗ ਆਲਰੇਡੀ ਸਟਾਰਟ ਹੋ ਚੁੱਕੀ ਹੈ। ਉਸ ਦੇ ਨਾਲ ਨਾਲ ਤਕਰੀਬਨ 6700 ਜਿਹੜੇ ਐਡੀਸ਼ਨਲ ਹੈਲਥ ਕੇਅਰ ਵਰਕਰਸ ਹੈ ਡਿਊਰਿੰਗ COVID-19 ਅਸੀਂ ਆਲਰੇਡੀ ਹਾਇਰ ਕਰ ਚੁੱਕੇ ਹਾਂ। ਪਰ ਜਿਹੜੇ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ ਕਿ ਜਿਹੜੀ ਐਬਸੈਂਟੀਜ਼ਮ ਹੈ ਉਹਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ। ਜੇ ਕੋਈ ਵੀ ਭੈਣ ਭਰਾ ਬਿਮਾਰ ਹੈ, ਚਾਹੇ ਉਹ ਹੈਲਥ ਕੇਅਰ ਵਰਕਰ ਹੈ, ਚਾਹੇ ਕੋਈ ਵੀ ਹੈ, ਤੇ ਉਹ ਕੰਮ ਤੇ ਨਹੀਂ ਜਾ ਸਕਦੇ, we always have to prepare for those challenges. ਤੁਸੀਂ ਮੈਂਸ਼ਨ ਕੀਤੇ ਆ field paramedics, ਉਸ ਦੇ ਨਾਲ ਨਾਲ Brampton Civic Hospital, ਤੇ ਇਹ ਸਿਰਫ ਇਹ ਦੋ ਐਗਜ਼ਾਮਪਲ ਨਹੀਂ, there are others as well across the provinces that are facing similar challenges when it comes to making sure ਕਿ ਜਿਹੜੇ ਉਹਨਾਂ ਦੇ workers are, whether it's healthcare workers or others in any economic sector, there are challenges. ਜੀ, ਲਾਸਟ ਕੁਐਸਚਨ ਬਿਫੋਰ ਆਈ ਲੈਟ ਯੂ ਗੋ। ਰੀਸੈਂਟਲੀ ਓਨਟਾਰੀਓ ਗਵਰਨਮੈਂਟ ਵੱਲੋਂ ਡਿਊ ਟੂ ਪੈਂਡੈਮਿਕ ਜੀ ਰੋਡ ਟੈਸਟ ਦੇ ਵਿੱਚ ਕੁਝ ਚੇਂਜਸ ਕੀਤੇ ਗਏ ਨੇ। ਸੋ ਜਾਣਨਾ ਚਾਹਾਂਗੇ ਕਿ ਵਾਟ ਆਰ ਦੋਜ਼ ਮੋਡੀਫਿਕੇਸ਼ਨਸ ਐਂਡ ਕੀ ਇਹ ਮੋਡੀਫਿਕੇਸ਼ਨਸ ਟੈਂਪਰੇਰੀ ਹੈਗੀਆਂ ਨੇ? Yes, so first of all, yes, these modifications are temporary. ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ ਹੈ ਕਿ ਜਦੋਂ ਤੁਸੀਂ ਜੀ ਰੋਡ ਟੈਸਟ ਦਿੰਦੇ ਆ ਉਹਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਜੋ ਤੁਸੀਂ G2 ਦਾ ਟੈਸਟ ਦਿੰਦੇ ਆ ਉਹਦੇ ਵਿੱਚ ਆਲਰੇਡੀ ਕਵਰ ਕੀਤੀਆਂ ਜਾ ਰਹੀਆਂ, ਚਾਹੇ ਉਹ 3 point turn ਹੈ, ਜਿਸ ਤਰ੍ਹਾਂ ਤੁਸੀਂ ਕਹ ਲਓ ਜੇ ਪੈਰਲਲ ਪਾਰਕਿੰਗ ਹੈ। ਸੋ ਇਹ ਟੈਂਪਰੇਰੀਲੀ ਜੀ ਟੈਸਟ ਵਾਸਤੇ ਪੌਜ਼ ਕੀਤੀਆਂ ਜਾ ਰਹੀਆਂ ਤਾਂ ਕਿ ਆਪਾਂ ਜਿਹੜੀਆਂ ਜ਼ਿਆਦੇ ਜੀ ਦੇ ਜਿਹੜੇ ਰੋਡ ਟੈਸਟ ਦੇ ਜਿਹੜੀਆਂ ਅਪਾਇੰਟਮੈਂਟ ਉਹਨਾਂ ਨੂੰ ਅਕੋਮੋਡੇਟ ਕਰ ਸਕੀਏ, ਕਿਉਂਕਿ ਕਾਫੀ ਮਹੀਨੇ ਇਹ ਜਿਹੜੇ ਰੋਡ ਟੈਸਟ ਬੰਦ ਰਹਿਣ ਕਰਕੇ ਜਿਹੜਾ ਬੈਕਲੌਗ ਆ ਉਹ ਕਾਫੀ ਵੱਧ ਚੁੱਕਾ ਹੈ। ਹਾਲਾਂਕਿ ਅਸੀਂ ਕਾਫੀ ਜਿਹੜੀਆਂ ਐਡੀਸ਼ਨਲ ਸਾਈਟਸ ਆਲਰੇਡੀ ਲਾਂਚ ਕਰ ਚੁੱਕੇ ਹਾਂ ਜਿਹੜੀਆਂ ਟੈਂਪਰੇਰੀ ਥਰੂ ਆਊਟ ਦ ਪ੍ਰੋਵਿੰਸ, ਜਿਹੜੇ ਇਹਦੇ ਜੀ ਰੋਡ ਟੈਸਟ ਦੇ ਜਿਹੜੇ ਨੰਬਰ ਵਧਾਉਣ ਵਾਸਤੇ। ਬਟ ਵੀ ਆਰ ਟੇਕਿੰਗ ਐਡੀਸ਼ਨਲ ਸਟੈਪਸ to eliminate ਜਿਹੜੀ ਡੁਪਲੀਕੇਸੀ ਹੈ, ਤੁਸੀਂ ਕਹ ਲਓ ਜਿਹੜੇ ਟੈਸਟ ਆਲਰੇਡੀ G2 ਦੇ ਵਿੱਚ ਹੋ ਚੁੱਕੇ ਆ ਜਿਹੜੇ, ਤੇ ਉਹਨਾਂ ਨੂੰ ਜੀ ਦੇ ਵਿੱਚ ਰਿਪੀਟ ਨਾ ਕੀਤਾ ਜਾਵੇ ਤਾਂ ਕਿ ਆਪਾਂ ਹੋਰ ਜ਼ਿਆਦਾ ਟੈਸਟ ਕਰ ਸਕੀਏ ਤੇ ਜਿਹੜੇ ਵੀ ਲੋਕ ਭੈਣ ਭਰਾ ਜਿਨ੍ਹਾਂ ਨੂੰ ਜੀ ਲਾਇਸੈਂਸ ਦੀ ਲੋੜ ਹੈ ਉਹ ਲੈ ਸਕਣ। ਜੀ ਜੀ, ਪਰਮਗਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਤੇ ਜਾਣਕਾਰੀ ਸਾਡੇ ਨਾਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ। ਥੈਂਕ ਯੂ ਸੋ ਮਚ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਇਹ ਸੀ ਸਾਡੀ ਖਾਸ ਗੱਲਬਾਤ ਓਨਟਾਰੀਓ ਦੇ ਮਿਨਿਸਟਰ ਆਫ ਸਿਟੀਜ਼ਨਸ਼ਿਪ ਐਂਡ ਮਲਟੀਕਲਚਰਲਿਜ਼ਮ ਅਤੇ ਮਿਲਟਨ ਤੋਂ ਕੰਜ਼ਰਵੇਟਿਵ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਪਰਮਗਲ ਜੀ ਦੇ ਨਾਲ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਫਿਰ ਆਪਣਾ ਕੋਈ ਵਿਚਾਰ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤੇ ਸਾਨੂੰ ਜ਼ਰੂਰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫਤੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ PTC ਨਿਊਜ਼ ਦੇ ਨਾਲ।